नमस्कार वीवर, सराम पोल्ट्री फार्म यूट्यूब चैनल पर थोड़ा स्वागत है जी। तो अज अपनी ये वीडियो है जो पंजाबी बनावांगे, तो वैसे चैनल तो अपना हिंदी है पर ये वीडियो अंकल जी नू पंजाबी आती है तो पंजाबी आप वीडियो बनावांगे। तो ये अपने कह सकते हैं असीलों के पुराने है, सब तो पुराने थम है ये असीलों के। तो इन्होंने बहुत ही असील मुरगे पहल तो ब्रीडा क्ढ़िया इन दियाँ, तगड़े तगड़े नामी मुरगे इन्हों को हुए ने, तो अगे भी यह बनाएंगे। तो अपने दसोंगे जी थोड़े सीलों बारे की कड़ी कड़ी ब्रीड के सील तुम पाले हैं, शुरुआत किमें करी है इस लाइन? असी पहला अज मैं 45 साल हो गया मन शौक कर दे ते मुरगे रखे ने। मैं पंजाब दे विच ही मुरगे लैन देन उतो ही चालू किया। को मुर्गा आप तो आंडे दिंदा ही नहीं है। भाई मुर्गा ये तो चलो लिया किसी बेली साथी चू, उस बाद गां बचे कराए मुर्गी नाल लिया उतू लैन देन जगर डोड़ च चलिया मैं। अच्छा। ओ बुढ़ा मर गया, उस बाद शौक छड़ दिता, उस बाद फिर मैं जान लग गया पंजाब च। अच्छा, पंजाब पंजाब जगर डोड़े किथे सी? पंजाब सी ओ, पंजाब दे विच ही सी जगर डोड़ो। किहड़े जिले च सी गए? ए जिले इधर बठिंडे वाले इस जिले दे विच सी जगर। बठिंडे वाले सी गा दा एदा ओ उधर बठिंडे लोड़ो वाले सी। अच्छा। ते ओथो फिर मैं जान लग गया पंजाब दे विच इधरले पासे। उधर एदा जिला एदा की लगदा सी इस ता शेर दा, शेर दा उधर पंजाब दे विचो शेर दे नाल रहा। ओदी अलग पालटियां, दो पालटियां देने आत्मा दे मुर्गे ते शेर दे, ओ बुढ़े दे मर गए ते हुण मुंडे उन्हां दे हुण गा मुंडे लणो। उन मुंडे च ता ओ मतलब ओ ब्रीड उन्हां ने सांभ रखी है उन्हां दी? ओ सा उन्हां दी ब्रीड सांभ रखी है, मेरे कोल ही हुण ओजे मुर्गे ते हुण रहे नहीं ने। हाँ। पर मुर्गे अजे ही मेरे कोल असील ने, अजे भी चंगे मुर्गे ने हैगे, चंगे मुर्गे मुर्गे बेचते नहीं है, मुर्गे है मेरे को। अच्छा, तुसी मतलब वो पुरानी नस्ल ही है ये भी रखी? रखी है ये, कई दवाई पाते कई जानवर बहुत मेरे 47 जानवर मर गए, उस बाद कोई और लिया लू के फिर लड़ा कुछ बच के सी। लोग कई ने मतलब दवाई पाती तो मर गए मर गए। हाँ, ये भी काम अपने सीलां च बहुत ज्यादा गलत है ना, बहुत गलत है। जानवर दे नाल कादा वैर है किसे दा? वैर कढ़िया भाई उन्हां जानवरां ते, मुर्गे मेरे कुटे नहीं गए अज तक, दंगल छड़ के भजे नहीं ने अज तक। ते मेरी उम्मीद है कि जानवर मेरा दंगल हुण ही नहीं छड़दा, भावे दूजे दिन बासियां। अच्छा, दूजे दिन तक दंगल हुण भी नहीं छड़दा। ते अपने मैं देखिया थोड़े अलग अलग नसल दे होर कई ब्रीड दे ने, ता ए ते ब्रीडा फिर कोई इधरों इधरों बनवाइया ना कुन्नी की कर देते, फिर असील ये भी चंगे ने भजदे, ये भी नहीं ने, ये जंगल नहीं छड़दे। अच्छा, फिर किस मतलब कुछ तुसी बाहरों लियांदे ते कुछ देते बेली चारे चाप दे? बेली चारे दे देते, कोई आपता बाहरों ले आंदे, इस करके रखी पे हैं, शौक रही जाने। शौक है, शौक मरदे दम ते रहूगा ना? ए मरदे दम तक रहूगा, मुर्गा बाजियां लड़ान मैं जांदा ही नहीं आ। मुंडे मुंडे ने आप तक करे सौ कीती जंदे ने रखी पिया, बस थोड़ी अखां सामने है। मतलब तुसी जदो बचपन तो ही ये पालन लग गए ते लास्ट ताई पाल लोगे ना? लास्ट तक पालांगे। हाँ। आप ता इत्थे बैठे जने दाने पा दित्ते, चोगा पाता। अच्छा, ते बीमारियां बहुत आन लग गईयां, कोई बीमारियां दे वास्ते दवाई पाती। अच्छा, हुण इन्हें मुर्गियां दवाई पानी पाई रखदे आ, बस खड़े ने। केड़ियां केड़ियां बीमारियां जिहड़ियां इहदे च हुण आउण लग गईयां? इक ते आंदी ए देश दी हरियां जिहियां विठां लगदियां ने, ते ओह वाली बीमारी आंदी, उहदे नाल जानवर बच्चे बुच्चे मुर्गे मुर्गे बहुत मरदे ने, सुक के लत्तां च बह जांदे ने। अच्छा, ते फिर की दवाई पाउंदे आ उहदे वास्ते तुसीं? ओह दवाइयां बारे ते तूं ना ही पुछो, पाई जांदे आ बस। अच्छा, पा दित्ती दियां ने तुहाडियां ओह रखियां पईआं दवाइयां पर्सनल? हां, पर्सनल दवाइयां ने, दवाइयां असीं किसे दसदे भी नहीं। ਤਾਂ ਆਪਣੇ ਅੰਕਲ ਜੀ ਤੁਹਾਡੇ ਕੋਈ ਮੁਰਗਾ ਦੱਸਿਆ ਸੀ ਜੀ, ਕੋਈ ਨਾਮੀ ਮੁਰਗਾ ਹੋਇਆ ਸੀ ਜਿਹਨੇ ਮਤਲਬ ਪੰਜਾਬ 'ਚ ਅਤੇ ਆਪਣੇ ਰਾਜਸਥਾਨ 'ਚ ਕਈ ਜਗ੍ਹਾ 'ਤੇ ਮੱਲਾਂ ਮਾਰੀਆਂ ਸੀਗੀਆਂ? ਉਹ ਮੁਰਗਾ ਬਈ ਵਰਿਸ਼ਟ ਉਹਦੇ ਨਾਂ ਪੰਜਾਬ ਵਾਲਿਆ ਰੱਖਿਆ ਸੀ, ਇੱਥੇ ਬੱਚੇ ਨਿਕਲੇ ਸੀ। ਅੱਛਾ, ਪੰਜਾਬ ਦੇ ਲੋਕਾਂ ਨੇ ਉਹਦਾ ਨਾਮ ਵਰਿਸ਼ਟ ਰੱਖਿਆ ਸੀ? ਤੁਸੀਂ ਨਹੀਂ ਉਹਦਾ ਨਾਮ? ਮੈਂ ਨਾਂ ਉਹਦਾ ਨਹੀਂ ਰੱਖਿਆ, ਉਹਨਾਂ ਪੰਜਾਬ ਵਾਲੇ ਨਹੀਂ ਰੱਖਿਆ ਨੇ, ਉਹਨਾਂ ਕੋਲ ਮੁਰਗਾ ਗਿਆ ਲੈ ਕੇ ਗਏ ਸੀ ਮੇਰੇ। ਅੱਛਾ, ਉੱਥੇ ਬਾਜੀਆਂ ਪਈ ਆ ਕਿ ਬਾਹਲਾ ਮੁਰਗਾ ਤਕੜਾ ਏ, ਉਹ ਮੁਰਗਾ ਜਿੱਥਿਆ ਨਹੀਂ ਜਾਂਦਾ ਪਿਆ ਸਾਡੇ ਕੋਲੋਂ, ਬਹੁਤ ਹੀ ਤਕੜਾ ਏ। ਮੈਂ ਕਿਹਾ ਮੇਰੇ ਕੋਲ ਲੈ ਜਾਓ ਮੁਰਗਾ, ਨਾ ਜਿੱਤੇ ਤੇ
ਮੇਰੀ ਗਾਰੰਟੀ ਏ। ਅੱਛਾ, ਉਹ ਮੁਰਗਾ ਜਿੱਤਿਆ ਸੀ, ਦੂਜੇ ਦਿਨ ਪਜਾਇਆ ਸੀ ਸ਼ੇਰ ਦੇ ਮੁੰਡੇ ਨਾਲ। ਅੱਛਾ, ਕਿੰਨੇ ਘੰਟੇ ਚੱਲਿਆ ਮਤਲਬ? ਸਾਰੀ ਦਿਨ ਹੀ ਚੱਲੀ ਗਿਆ, ਸਾਰਾ ਦਿਨ ਹੀ ਚੱਲੀ ਗਿਆ। ਪਾਣੀ ਦਿੱਤੀ ਗਏ, ਚੱਕੀ ਗਏ। ਅੱਛਾ, ਸਾਰੇ ਦਿਨ। ਫਿਰ ਸ਼ਾਮ ਨੂੰ ਟਾਈਮ ਰੱਖਿਆ ਹੋਇਆ ਸੀ 6 ਵਜੇ ਦਾ, ਦਿਨ ਛਿਪ ਜਾਂਦਾ। ਫਿਰ ਦੂਜੇ ਦਿਨ ਫਿਰ ਜੰਗਲ ਚਲੇ ਜਾਂਦੇ। ਦੂਜੇ ਦਿਨ ਤੇ ਫਿਰ ਉਹਦਾ ਭੱਜ ਵੀ ਗਿਆ, ਰੁਕਿਆ ਹੀ ਨਹੀਂ। ਅੱਛਾ, ਦੂਜੇ ਦਿਨ ਜਾ ਕੇ ਭਜਾਇਆ ਮੁਰਗਾ? ਦੂਜੇ ਦਿਨ ਭਜਾਇਆ, ਉਹਦੇ ਨਾਲ ਬਰੇਸ਼ਟ ਰੱਖਿਆ ਸੀ। ਅੱਛਾ, ਫਿਰ ਉਹਨਾਂ ਕਿਰਾਏ ਨੇ ਬੱਚੇ ਬੁੱਚੇ, ਉਸ ਤੋਂ ਬਾਅਦ ਮੈਂ ਫਿਰ ਪੁੱਠਾ ਦੇ ਗਏ। ਅੱਛਾ, ਫਿਰ ਵਾਪਸ ਤੈਨੂੰ ਦੇ ਗਏ? ਫਿਰ ਉਹਦੇ ਬੱਚੇ ਤੁਸੀਂ ਕਹਾਂ ਲੈ ਲਿਆ? ਆਗਣ ਬੱਚੇ ਲਈ ਗਏ ਆ। ਉਹ ਉਸ ਨਸਲ ਦੀ ਆ ਮੁਰਗੀ, ਫਰਦੀ ਆ ਮੁਰਗੀ ਚੱਕ ਲਿਆ ਮੁੰਡਿਆ ਹੋਏ। ਕਿਹੜੀ ਮੁਰਗੀ ਸੀ? ਆਪ ਵੀਡੀਓ ਬਣਾਈ ਹੈ ਵੈਸੇ, ਕਿਹੜੀ ਸੀਗੀ? ਉਹ ਵੀ ਬੱਚਿਆਂ ਲਈ ਉਹ ਮਿਲਿਆ ਮੁਰਗੀ। ਹਾਂ ਹਾਂ, ਠੀਕ ਹੈ ਠੀਕ ਹੈ। ਅੱਛਾ, ਵਰਿਸ਼ਟ ਦੀ ਮਤਲਬ ਇਹ ਬੱਚੀ ਆ ਗਈ? ਹਾਂ, ਵਰਿਸ਼ਟ ਜੀ ਉਸ ਨਸਲ ਦੇ ਵਿੱਚ, ਉਹ ਤੇ ਆਪ ਬਹੁਤ ਸਾਲ ਹੋ ਗਏ। ਅੱਛਾ, ਉਸ ਨਸਲ ਦੇ ਵਿੱਚ ਚੱਕ ਕੇ ਆ ਸਾਹਮਣੇ ਘਰ ਆ ਮੁਰਗੀ ਅਜੇ ਵੀ ਫਰਦੀ ਉਸ ਨਸਲ। ਅੱਛਾ, ਉਸ ਨਸਲ ਦੀ ਉਹਦੀ ਮਤਲਬ ਬੱਚਿਆਂ ਚੋਂ ਬੱਚਾ? ਹਾਂ, ਬੱਚਿਆਂ ਚੋਂ ਬੱਚਾ ਇਹ ਫਰਦੀ ਏ। ਅੱਛਾ, ਇਹ ਤੂੰ ਗਾਂ ਹੁਣ ਤੁਸੀਂ ਬੱਚੇ ਲਈ ਜਾਂਦੇ? ਬਸ ਬੱਚੇ ਲਈ ਜਾਂਦੇ ਆ, ਗਾਂ ਬਣ ਜਾਣਗੇ ਫਿਰ ਜਾਨਵਰ ਬਣ ਜਾਣਗੇ ਇਹਦੇ ਵਿੱਚੋਂ ਵੀ। ਸਹੀ ਹੈ, ਬਣੀ ਜਾਂਦੇ ਆ। ਹਾਂ ਨਹੀਂ, ਸਹੀ ਹੈ। ਸੀਲ ਤਾਂ ਤੁਹਾਡੇ ਕੋਲ ਬਹੁਤ, ਮਤਲਬ ਇਹ ਪੁਰਾਣੀ ਨਸਲ ਦੇ ਸੀਲ ਪਏ ਨੇ? ਪੁਰਾਣੀ ਨਸਲ ਦੇ। ਹਾਂ, ਜਿਵੇਂ ਪੁਰਾਣਾ ਤੁਸੀਂ ਮਤਲਬ ਆਪਦਾ ਸਾਂਭ ਰੱਖਿਆ ਸਿਸਟਮ ਜੋ ਸੀਗਾ ਪਹਿਲਾਂ, ਪੁਰਾਣਾ ਸਾਂਭੀ ਪਏ ਆ ਬਈ, ਰੱਖੀ ਪਏ ਆ। ਮਤਲਬ ਇਹ ਜਿਹੜੀਆਂ ਤੁਸੀਂ ਨਸਲਾਂ ਦਾ ਨਾਮ ਲੈ ਰਹੇ ਹੋ, ਫਿਰ ਇਹ 100 ਸਾਲ ਪੁਰਾਣੀ ਕਿ ਉਦੋਂ ਜ਼ਿਆਦਾ ਪੁਰਾਣੀ ਹੈ? ਇਹ ਇਹ ਜਿਹੜੀ ਨਸਲ ਹੈ ਨਾ, ਮੈਂ ਉਹਨਾਂ ਦੇ ਨੇੜੇ ਲੱਗਿਆ ਸੀ ਕਿ ਇੱਥੇ ਬੁੱਢੇ ਗਏ ਪਾਕਿਸਤਾਨ, ਉਹਨਾਂ ਕੋਲ ਮੁਰਗੇ ਇੱਥੇ ਸਰਦਾਰਾਂ ਕੋਲ ਰਹਿ ਗਏ ਸੀ। ਅੱਛਾ, ਇੱਥੇ ਰਹਿ ਗਏ ਸੀ? ਉਹ ਰਹਿ ਗਏ ਸੀ ਪੰਜਾਬ ਦੇ ਵਿੱਚ। ਅੱਛਾ, ਤੇ ਉਹਨਾਂ ਵੇਖ ਵੇਖ ਕੇ ਉਹ ਸੌ ਕਰ ਗਏ ਸੀ, ਫਿਰ ਮੁਰਗੇ ਉਹ ਛੱਡ ਗਏ। ਅੱਛਾ, ਇੱਥੇ ਛੱਡ ਗਏ ਜਦੋਂ ਆਪਣੇ ਪਾਕਿਸਤਾਨ ਜਾਂਦੇ ਰਹੇ 47 ਦੇ ਵਿੱਚ ਹੋਈ ਹੈ। ਤਾਂ ਉਹ ਮਤਲਬ ਉਹਨਾਂ ਤੋਂ ਤਾਂ ਫਿਰ ਆਪ ਦੀ ਜਾਣ ਦਾ ਸੀਗਾ? ਬਸ ਉਹ ਮੈਂ ਉਹਨਾਂ ਦੇ ਨੇੜੇ ਲੱਗ ਕੇ ਤੇ ਉਹਨਾਂ ਕੋਲ ਹੀ ਜਾਂਦੇ ਸਰ, ਉੱਥੋਂ ਬਣੇ ਹੋਏ ਨੇ। ਅੱਛਾ, ਉੱਥੋਂ ਜਿਹੜੇ ਇੱਥੇ ਜਿਹੜੇ ਬਜ਼ੁਰਗਾਂ ਦੇ ਤੁਹਾਡੇ ਪਹਿਲਾਂ ਦੇ ਇੱਥੇ ਰਹਿ ਗਏ ਸੀ, ਉਹਨਾਂ ਤੋਂ ਤੁਸੀਂ ਇੱਥੋਂ? ਉਹਨਾਂ ਕੋਲ ਲਿਆਂਦੇ ਸੀ ਮੁਰਗੇ, ਤਾਂ ਜਾ ਕੇ ਮੁਰਗੇ ਬਣੇ ਨੇ। ਅੱਛਾ ਜੀ, ਬਈ ਮੈਂ ਸ਼ੌਂਕ ਕਰਦਾ ਮਨ ਦਿਓ, ਉਹਨਾਂ ਬੜੇ ਰਾਜ਼ੀ ਹੋਏ। ਪਹਿਲਾਂ ਗਿਆ ਮੈਂ, ਉਹਨਾਂ ਬੜੇ ਰਾਜ਼ੀ ਹੋਏ, ਉਹਨਾਂ ਮੈਨੂੰ ਜੋੜਾ ਚੱਕ ਕੇ ਦੇ ਦਿੱਤਾ ਸੀ। ਅੱਛਾ, ਫਿਰ ਉੱਥੋਂ ਤੁਸੀਂ ਉੱਥੋਂ ਵੀ ਸਟਾਰਟ ਕਰ ਲਿਆ। ਤੇ ਪਹਿਲਾਂ ਜੱਗਰ ਕੋਲ ਮੇਰੇ ਕੋਲ ਕੁਛ ਹੈ ਸੀ, ਪਰ ਮੈਨੂੰ ਵਿਸ਼ਵਾਸ ਨਹੀਂ ਆਉਂਦਾ ਸੀ ਕਿਤੇ ਜੱਗਰ ਵਾਲੇ ਵਿੱਚੋਂ ਨਾ ਭੱਜ ਜਾਣ ਮੁਰਗੇ। ਉਹ ਹੀ ਚੀੜੇ ਸੀ ਜੱਗਰ, ਪੰਜਾਬ 'ਚ ਜੱਗਰ ਡੋਡ ਸੀ, ਮੁਰਗੇ ਉਹਦੇ ਹੀ ਚੀੜੇ ਸੀ। ਤੇ ਆਪਣੇ ਰਾਜਸਥਾਨ ਦੇ ਮੁਰਗੇ, ਇੱਧਰ ਦੇ ਵੀ ਮੁਰਗੇ ਚੰਗੇ ਦੱਸਦੇ ਆ ਨਾ? ਇੱਧਰ ਦੀ ਮਤਲਬ ਜਿਵੇਂ ਟੈਂਪਰੇਚਰ ਜ਼ਿਆਦਾ ਰਹਿੰਦਾ ਤਾਂ ਪੰਜਾਬ ਵਾਲੇ ਲੋਕ ਆ ਜਿਹੜੇ ਇੱਧਰ? ਨਹੀਂ ਮੁਰਗੇ ਬਈ ਇੱਧਰ ਦੇ, ਫਿਰ ਜਾਨਵਰ ਇੱਧਰ ਮੈਂ ਖੰਡਾ ਤੇ ਬਾਹਲੇ ਹੀ ਗਿਆ ਜਾਨਵਰ ਖੰਡਾ ਤੇ, ਇੱਥੇ ਸ਼ੌਂਕ ਕਰੀ ਗਏ ਇੱਥੇ ਹਨੁਮਾਨਗੜ੍ਹ, ਉਹ ਤੇ ਜਾਨਵਰ ਗਾਹ ਚ ਗਾਹ ਬਣਦੇ ਬਣ ਗਏ, ਪਰ ਉਹ ਅਸੀਂ ਲੋਕਾਂ ਕੋਲ ਰੱਖੇ ਨਹੀਂ ਗਏ ਜਿਹੜੇ ਮੈਂ ਦਿੱਤੇ ਸੀ, ਰੱਖੀ ਨਹੀਂ ਗਈ ਮੁਰਗੇ ਕੋਈ ਉੱਨੀ ਕੀ ਪਾਈ ਗਏ ਨੇ ਉਧਰੋਂ ਕਰਕੇ ਨਸਲ ਬਣ ਗਈ ਤੇ ਪੂਰੀ ਰਾਜਸਥਾਨ ਚ ਮੁਰਗੇ ਖਿਲ ਰਹੇ ਫਿਰਦੇ ਨੇ। ਸਹੀ ਹੈ। ਤਾਂ ਚਲੋ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਵੀ ਆਪਣੇ ਪੁਰਾਣਾ ਹਜੇ ਵੀ ਤੁਸੀਂ ਆਪਦਾ ਇਹ ਮੁਰਗਿਆਂ ਵਾਲਾ ਸ਼ੌਂਕ ਹੈ ਜਿਹੜਾ ਸਾਂਭੀ ਬੈਠੇ ਹੋ, ਕਿਉਂਕਿ ਅੱਜ ਕੱਲ੍ਹ ਤਾਂ ਹੁਣ ਬਹੁਤ ਹੀ ਕੰਮ ਰਹਿ ਗਿਆ ਇਹੋ ਜਿਹੇ ਸ਼ੌਂਕੀ ਲੋਕ। ਅੱਜ ਕੱਲ੍ਹ ਫੋਨਾਂ 'ਤੇ ਜਾਂ ਫਿਰ ਕੰਪਿਊਟਰ 'ਤੇ ਜਾਂ ਗੇਮਾਂ ਖੇਡ ਲਓ ਬਸ, ਹੁਣ ਤਾਂ ਇਹ ਸ਼ੌਂਕ ਕਰੀ ਜਾਂਦੇ ਨੇ ਬੱਚਿਆਂ ਦੇ ਅੱਜ ਕੱਲ੍ਹ। ਕੋਈ ਬਈ ਇਹ ਅਜੇ ਇੱਥੇ ਰੱਖੀ ਜਾਂਦੇ ਨੇ, ਮੈਂ ਹੁਣ ਵੀ ਦੇ ਦਿੰਦਾ, ਆਪਾਂ ਮੁੱਲ ਤੇ ਵੇਚਦੇ ਨਹੀਂ ਆ। ਸਹੀ ਹੈ ਮੁੱਲ ਵੇਚ ਚੱਕ ਕੇ ਗਾਂ ਫੜਾ ਤੇ ਲਏ ਬਈ, ਮੈਂ ਤੇ ਲੜਾ ਆਉਂਦਾ ਨਹੀਂ ਹੁਣ, ਮੈਂ ਤੇ ਸ਼ੌਂਕ ਛੱਡਿਆ ਤੁਸੀਂ ਗਾਂ ਬੱਚਿਆਂ ਨੂੰ ਦੇ ਦਿੰਦੇ ਆ, ਦਿੱਤੀ ਜਾਂਦੇ ਆ ਬੱਚਿਆਂ ਕੇ ਸੌਕੀ ਹੋਵੇ ਜਿਹੜਾ। ਤੇ ਜੇ ਕੋਈ ਮੰਨ ਲਾ ਤੁਹਾਡੇ ਤੋਂ ਕੋਈ ਦਵਾਈ ਬੂਟੀ ਜਾਂ ਇਹਨਾਂ ਦੇ ਬਾਰੇ ਕੋਈ ਪੁੱਛਣਾ ਚਾਹੇ ਤਾਂ ਪੁੱਛ ਸਕਦਾ ਫੋਨ ਤੇ? ਨਹੀਂ, ਫੋਨ ਤੇ ਉਹਨੂੰ ਦੱਸਦੇ ਆ, ਜਿਹੜਾ ਉਹ ਦੱਸਦੇ ਉਹਨੂੰ ਹੀ ਆਏ ਆ, ਜਿਹੜਾ ਬੰਦਾ ਆਪਦਾ ਹੈ ਹੋਰ ਨੂੰ ਦੱਸਦੇ ਹੀ ਨਹੀਂ ਆ। ਅੱਛਾ ਅੱਛਾ, ਬਈ ਆ ਜਾ ਤੈਨੂੰ ਦਵਾਈ ਲਿਖ ਦਿੰਦਾ, ਤੂੰ ਜਾ ਕੇ ਮੰਡੀ ਚਲੇ ਜਾ। ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ, ਮਿਲ ਕੇ ਤੁਹਾਨੂੰ ਵਧੀਆ ਲੱਗਿਆ। ਤੋ ਠੀਕ ਹੈ ਵੀਵਰਸ, ਆਪਣੀ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹੋ ਜਿਹੀ ਵੀਡੀਓ ਆਪਾਂ ਦੇ ਸਕੀਏ। ਤਾਂ ਇਹ ਵੀਡੀਓ ਆਪਣੀ ਪੰਜਾਬੀ ਦੇ ਵਿੱਚ ਹੈ, ਤਾਂ ਠੀਕ ਹੈ ਜੀ।